ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤਰਨ ਸਿੰਘ ਤੇ ਤੁਸੀਂ ਦੇਖ ਰਹੇ ਹੋ ਫੋਰਐਵਰ ਮੀਡੀਆ। ਤੇ ਅੱਜ ਅਸੀਂ ਪਹੁੰਚੇ ਹਾਂ ਸੂਬੇਦਾਰ ਜੋਗਿੰਦਰ ਸਿੰਘ ਦੇ ਪ੍ਰੀਮੀਅਰ ਸ਼ੋਅ ਤੇ। ਪੰਜਾਬੀ ਸਿਨੇਮਾ ਦੀ ਪਹਿਲੀ ਬਾਇਓਪਿਕ ਸਟੋਰੀ ਅੱਜ ਰਿਲੀਜ਼ ਹੋ ਗਿਆ ਜੀ, ਫਾਈਨਲੀ 6 ਅਪ੍ਰੈਲ ਨੂੰ। ਆਓ ਦੇਖਦੇ ਹਾਂ ਕੀ ਮਾਹੌਲ ਹੈ ਤੇ ਕਿਹੜੀ ਕਿਹੜੀ ਸਟਾਰਕਾਸਟ ਪਹੁੰਚੀ ਹੈ, ਉਹਨਾਂ ਨਾਲ ਬਹਿ ਕੇ ਦੇਖਦੇ ਹਾਂ ਮੂਵੀ ਤੇ ਦੱਸਦੇ ਹਾਂ ਤੁਹਾਨੂੰ। ਸਰ, ਆਖਰ ਉਹ ਦਿਨ ਆ ਗਿਆ 6 ਅਪ੍ਰੈਲ ਦਾ ਜਿਸਦਾ ਸਾਰੀ ਟੀਮ ਨੂੰ ਇੰਤਜ਼ਾਰ ਸੀ, ਅੱਜ ਸੂਬੇਦਾਰ ਜੋਗਿੰਦਰ ਸਿੰਘ ਰਿਲੀਜ਼ ਹੋ ਰਹੀ ਹੈ, ਕਿੱਦਾਂ ਦਾ ਲੱਗ ਰਿਹਾ? ਬਹੁਤ ਵਧੀਆ ਲੱਗ ਰਿਹਾ ਕਿ 1.5 ਸਾਲ ਦੀ ਮਿਹਨਤ ਜਿਹੜੀ ਸਾਡੀ ਅੱਜ ਸਕਰੀਨ 'ਤੇ ਆ ਗਈ ਹੈ ਅਤੇ ਹੋਪਫੁਲੀ ਆਡੀਅੰਸ ਨੂੰ ਪਸੰਦ ਆ ਰਹੀ ਹੈ ਫਿਲਮ, ਇਹ ਵੀ ਖੁਸ਼ੀ ਹੈ। ਅਤੇ ਤੁਸੀਂ ਜਿਹੜੀ ਮਿਹਨਤ ਦੀ ਗੱਲ ਕਰ ਰਹੇ ਹਾਂ, ਆਪਾਂ 1.5 ਸਾਲ ਦੀ ਮਿਹਨਤ ਇਸ ਪ੍ਰੋਜੈਕਟ ਲਈ, ਪਹਿਲ ਪੰਜਾਬ ਦੀ ਇੰਡਸਟਰੀ ਦੀ ਪਹਿਲੀ ਬਾਇਓਪਿਕ ਸਟੋਰੀ ਹੈ, ਸੋ ਕਿੰਨਾ ਕੁ ਵਰਕ ਕਰਨਾ ਪਿਆ ਉਸ ਸਟੋਰੀ ਦੇ ਲਈ? ਬਹੁਤ ਜ਼ਿਆਦਾ, ਕਿਉਂਕਿ ਜਦੋਂ ਤੁਸੀਂ ਕਿਸੇ ਆਦਮੀ ਦੀ ਜੀਵਨੀ ਬਣਾਉਂਦੇ ਹੋ ਉਹਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ, ਕਿਉਂਕਿ ਤੁਸੀਂ ਉਸਨੂੰ ਦਰਸਾਉਣਾ। ਔਰ ਇਸ ਕਰੈਕਟਰ ਦੇ ਤਾਂ ਉੱਪਰ ਸਾਡੇ ਡਬਲ ਜ਼ਿੰਮੇਵਾਰੀ ਸੀ, ਕਿਉਂਕਿ ਇੱਕ ਮਹਾਨ ਸ਼ਹੀਦ ਹੈ ਨਾ, ਦੇਸ਼ ਭਗਤ ਜਿਨ੍ਹਾਂ ਨੇ ਆਪਦੀ ਜਾਨ ਦਿੱਤੀ ਕੰਟਰੀ ਵਾਸਤੇ, ਅਤੇ ਉਹ ਬੰਦੇ ਨੂੰ ਸਕਰੀਨ ਦੇ ਉੱਪਰ ਪ੍ਰੈਜੈਂਟ ਕਰਨ ਵਾਸਤੇ ਸਾਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਕਿ ਹਰ ਇੱਕ ਲਾਈਨ ਜਿਹੜੀ ਉਹ ਇਨਸਾਨ ਬੋਲੇਗਾ ਉਹ ਦੇ ਵਿੱਚ ਮਤਲਬ ਇਸ ਤਰ੍ਹਾਂ ਦੀ ਗੱਲ ਹੋਣੀ ਚਾਹੀਦੀ ਹੈ ਕਿ ਉਹ ਇੱਕ ਜਿਹੜਾ ਜੋਗਿੰਦਰ ਸਿੰਘ ਦਾ ਰੁਤਬਾ ਉਹਨੂੰ ਡਿਫਾਈਨ ਕਰੇ, ਅਤੇ ਇਹ ਨਹੀਂ ਹੈ ਕਿ ਕੁਛ ਵੀ ਬੋਲ ਰਹੇ ਨੇ। ਇਸ ਚੀਜ਼ ਦਾ ਮੈਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪਿਆ ਇਸ ਫਿਲਮ ਵਾਸਤੇ, ਉਹਨਾਂ ਨਾਲ ਚੱਲਣਾ, ਬੈਠਣਾ, ਗੱਲ ਕਰਨ ਦਾ ਤਰੀਕਾ, ਇਹ ਸਾਰੀਆਂ ਚੀਜ਼ਾਂ ਬੜੀਆਂ ਟਫ ਸੀਗੀਆਂ, ਪਰ ਅਸੀਂ ਇਹਦੇ ਸਕਸੈਸ ਹੋ ਗਏ ਕੰਮ ਕਰਨ ਵਿੱਚ। ਅਤੇ ਗਿੱਪੀ ਭਾਅ ਜੀ ਦੇ ਨਾਲ ਤੁਸੀਂ ਕਾਫੀ ਹੋਰ ਇੰਡਸਟਰੀ ਦੇ ਨਵੇਂ ਆਰਟਿਸਟਾਂ ਨਾਲ, ਨਵੇਂ ਸਿੰਗਰਸ ਦੇ ਨਾਲ ਕੰਮ ਕੀਤਾ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਉਹਨਾਂ ਨਾਲ ਕੰਮ ਕਰਨਾ? ਬਿਲਕੁਲ ਬਹੁਤ ਅੱਛਾ ਰਿਹਾ। ਗਿੱਪੀ ਨਾਲ ਤਾਂ ਕਾਫੀ ਦੇਰ ਤੋਂ ਸਾਡੀ ਪਲੈਨਿੰਗ ਚੱਲ ਰਹੀ ਸੀਗੀ ਅਤੇ ਆਖਿਰ ਸੂਬੇਦਾਰ ਜੋਗਿੰਦਰ ਸਿੰਘ 'ਚ ਪੂਰੀ ਹੋਈ, ਅਤੇ ਬਾਕੀ ਜਿਹੜੀ ਸਾਰੀ ਟੀਮ ਹੈ, ਰੋਸ਼ਨ ਪ੍ਰਿੰਸ ਹੈ, ਕਰਮਜੀਤ ਅਨਮੋਲ ਹੈ, ਤਾਂ ਪੁਰਾਣੇ ਅਸੀਂ ਕਾਫੀ ਦੇਰ ਤੋਂ ਕੰਮ ਇਕੱਠੇ ਕਰਦੇ ਆ ਰਹੇ ਹਾਂ, ਅਤੇ ਰਾਜਵੀਰ ਜੰਦਾ, ਕੁਲਵਿੰਦਰ ਬਿੱਲਾ, ਸ਼ਰਨ ਮਾਨ ਆਪਣਾ, ਅਤੇ ਜੱਗੀ ਵੀ ਪਹਿਲਾਂ ਕੰਮ ਕਰਦਾ, ਅਤੇ ਇਹਨਾਂ ਨੇ ਬਹੁਤ ਸਪੋਰਟ ਕੀਤੀ ਆ। ਔਰ ਇਹਨਾਂ ਨੂੰ ਸੀਗਾ ਕਿ ਅਸੀਂ ਇਹ ਫਿਲਮ ਕਰਨੀ ਆ, ਅਸੀਂ ਫਿਲਮ ਦੇ ਵਿੱਚ ਜੁੜੇ ਹਾਂ, ਇਹਨਾਂ ਨੇ ਬੜਾ ਜੋ ਅਸੀਂ ਕਿਹਾ ਉਸੇ ਤਰ੍ਹਾਂ ਇਹਨਾਂ ਨੇ ਕੀਤਾ, ਤਾਂ ਜੋ ਤੁਸੀਂ ਦੇਖੋਗੇ ਸਕਰੀਨ ਦੇ ਉੱਤੇ ਹਰ ਬੰਦਾ ਇਹਨਾਂ ਦੀ ਵੀ ਐਪਰੀਸ਼ੀਏਸ਼ਨ ਕਰ ਰਿਹਾ ਕਿ ਬਹੁਤ ਅੱਛਾ ਕੰਮ ਕੀਤਾ। ਬਿਲਕੁਲ ਨਵੇਂ, ਮਤਲਬ ਲੋਕ ਮੈਨੂੰ ਜਦੋਂ ਫਿਲਮ ਸਟਾਰਟ ਹੋਈ ਸੀ ਸਾਰੇ ਕਹਿੰਦੇ ਸੀ ਵੀ ਸਿੰਗਰਾਂ ਦੀ ਬਰਾਤ ਇਕੱਠੀ ਕੀਤੀ ਹੈ, ਕਾਫੀ ਸਾਰੇ ਲੋਕਾਂ ਨੇ ਕਿਹਾ ਸੀ, ਅਤੇ ਉਦੋਂ ਮੈਂ ਕਿਸੇ ਨੂੰ ਕੋਈ ਜਵਾਬ ਨਹੀਂ ਦਿੱਤਾ ਸੀ। ਅੱਜ ਜਾ ਕੇ ਦੇਖੋ ਕਿ ਉਹਨੂੰ ਲੱਗਦਾ ਕਿ ਸਿੰਗਰਾਂ ਦੀ ਬਰਾਤ ਹੈ ਕਿ ਆਰਮੀ ਮੈਨ ਲੱਗ ਰਹੇ ਨੇ ਤੁਹਾਨੂੰ, ਅਤੇ ਔਰ ਫਿਲਮ ਦੇ ਬਣਨ ਤੋਂ ਪਹਿਲਾਂ ਮਤਲਬ ਇਸ ਤਰ੍ਹਾਂ ਦੇ ਕਿੰਤੂ ਪਰੰਤੂ ਨਹੀਂ ਕਰਨੇ ਚਾਹੀਦੇ ਜਦ ਤੱਕ ਰਿਜ਼ਲਟ ਸਾਹਮਣੇ ਨਾ ਆਵੇ। ਮੈਮ, ਸੂਬੇਦਾਰ ਜੋਗਿੰਦਰ ਸਿੰਘ ਰਿਲੀਜ਼ ਹੋ ਗਈ ਹੈ ਤਾਂ ਕਿੱਦਾਂ ਲੱਗਦਾ? ਜੀ, ਐਕਸਾਈਟਮੈਂਟ ਤਾਂ ਹੈ ਹੀ, ਕੱਲ੍ਹ ਤੱਕ ਤਾਂ ਬੜੀ ਐਕਸਾਈਟਮੈਂਟ ਸੀ, ਬਟ ਹੁਣ ਸਾਡਾ ਰਿਜ਼ਲਟ ਹੈ ਅਤੇ ਮੈਨੂੰ ਬੜੀ ਘਬਰਾਹਟ ਵੀ ਹੋ ਰਹੀ ਹੈ। ਬਾਇਓਪਿਕ ਸਟੋਰੀ ਦੇ ਉੱਤੇ ਕੰਮ ਕਰਨਾ, ਮਤਲਬ ਕਿ ਉਸ ਕਰੈਕਟਰ ਨੂੰ ਚੰਗੀ ਤਰ੍ਹਾਂ ਨਿਭਾਉਣਾ, ਕਿੰਨਾ ਕਿ ਡਿਫੀਕਲਟ ਸੀ ਇਸ ਫਿਲਮ ਦੇ? ਮੇਰੇ ਲਈ ਪਹਿਲੀ ਵਾਰ ਸੀ ਕਿ ਮੈਂ ਇੱਕ ਬਾਇਓਪਿਕ ਦਾ ਹਿੱਸਾ, ਅਤੇ ਕੋਈ ਲਾਈਵ ਕੈਰੈਕਟਰ ਸੀ ਗੁਰਦਿਆਲ ਕੌਰ ਜੀ ਜਿਨ੍ਹਾਂ ਨੂੰ ਮੈਂ ਪਲੇਅ ਕਰ ਰਹੀ ਹਾਂ, ਅਤੇ ਮੈਨੂੰ ਲੱਗਦਾ ਹੈ ਕਿ ਥੋੜ੍ਹੀ ਜਿਹੀ ਰਿਸਪੋਂਸਿਬਿਲਿਟੀ ਹੁੰਦੀ ਹੈ ਜਦੋਂ ਤੁਸੀਂ ਸਪੈਸ਼ਲੀ ਕੋਈ ਲਾਈਵ ਬੰਦੇ ਦੀ, ਕੋਈ ਵਾਰ ਹੀਰੋ ਦੀ ਤੁਸੀਂ ਸਕ੍ਰਿਪਟ ਚੁੱਕ ਕੇ ਉਹਨਾਂ ਦੀ ਲਾਈਫ 'ਤੇ ਬਣਾ ਰਹੇ ਹੋ, ਅਤੇ ਬੜੀ ਯੂ ਹੈਵ ਟੂ ਜਸਟੀਫਾਈ ਇਟ, ਅਤੇ ਬੜੀ ਓਨੈਸਟੀ ਨਾਲ ਅਸੀਂ ਇਹ ਫਿਲਮ ਬਣਾਈ ਹੈ, ਅਤੇ ਇਹੋ ਹੀ ਹੋਪ ਕਰਦੇ ਨੇ ਕਿ ਲੋਕਾਂ ਤੱਕ ਇਹ ਫਿਲਮ ਪਹੁੰਚੇ ਅਤੇ ਲੋਕਾਂ ਜਾ ਕੇ ਫਿਲਮ ਵੇਖੇ, ਤਾਂ ਮੈਨੂੰ ਲੱਗਦਾ ਬੜੀ ਚੰਗੀ ਫਿਲਮ ਬਣੀ ਹੈ ਸਾਡੀ। ਸਾਨੂੰ ਬਹੁਤ ਖੁਸ਼ੀ ਅੱਜ ਬਈ ਉਹਨਾਂ ਦੀ ਫਿਲਮ ਅੱਜ ਆਈ ਹੈ, ਸਾਰੇ ਨੌਜਵਾਨ ਉਹਨਾਂ ਨੂੰ ਦੇਖਣਗੇ, ਨੌਜਵਾਨਾਂ ਨੂੰ ਉਹਨਾਂ ਦੀ ਸ਼ਹੀਦੀ ਬਾਰੇ ਪਤਾ ਲੱਗੂਗਾ ਕਿਸ ਤਰ੍ਹਾਂ ਉਹਨਾਂ ਨੇ ਲੜਾਈ ਕੀਤੀ ਅਤੇ ਦੇਸ਼ ਲਈ ਉਹ ਸ਼ਹੀਦ ਹੋਏ, ਅਤੇ ਗਿੱਪੀ ਗਰੇਵਾਲ ਨੇ ਬਹੁਤ ਮਿਹਨਤ ਕੀਤੀ ਅਤੇ ਸੇਮ ਹੀ ਬਸ ਮੇਰੇ ਡੈਡੀ ਵਾਂਗੂ ਹੀ ਲੱਗਦੇ ਆ ਜਦੋਂ ਸਾਹਮਣੇ ਆਉਂਦੇ ਆ, ਰੋਲ ਕੀਤੇ ਉਹਨਾਂ ਨੇ, ਅਸੀਂ ਉਸ ਟਾਈਮ 'ਤੇ ਉੱਥੇ ਗਏ ਸੀਗੇ ਜਦੋਂ ਸ਼ੂਟਿੰਗ ਕੀਤੀ ਸੀਗੀ, ਇਹਨਾਂ ਨੇ ਸ਼ੁਰੂ ਕੀਤੀ ਸੀ, ਸੇਮ ਹੀ ਬਸ ਮੇਰੇ ਡੈਡੀ ਨੂੰ, ਡੈਡੀ ਸੇਫ ਹੀ ਲੱਗਦੇ ਸੀਗੇ ਵੀ ਡੈਡੀ ਆ ਮੇਰੇ। ਜੀ, ਤੁਹਾਡੀ ਬੜੇ ਦਿਨਾਂ ਦੀ ਮਿਹਨਤ, ਸੂਬੇਦਾਰ ਜੋਗਿੰਦਰ ਸਿੰਘ ਅੱਜ ਸਾਰਿਆਂ ਦੇ ਸਾਹਮਣੇ ਆ ਗਏ, ਕਿੰਨਾ ਦਾ ਫੀਲ ਹੋ ਰਿਹਾ? ਦੇਖੋ, ਮੈਨੂੰ ਤਾਂ ਅੱਛਾ ਫੀਲ ਹੋ ਰਿਹਾ, ਇਹ ਜਿਹੜੇ ਹੁਣ ਦੇਖ ਰਹੇ ਨੇ ਇਹਨਾਂ ਨੇ ਦੱਸਣੀ ਆ, ਕਿਉਂਕਿ ਮੈਂ ਇਹਨਾਂ ਦੀਆਂ ਚੀਕਾਂ ਦੱਸ ਰਹੀਆਂ ਅਤੇ ਹੁਣ ਫਸਟ ਹਾਫ ਮੁੱਕਿਆ, ਸੈਕਿੰਡ ਹਾਫ ਥੋੜ੍ਹਾ ਇਮੋਸ਼ਨਲ ਹੈ, ਸੋ ਬਹੁਤ ਐਫਰਟ ਕੀਤੀ, ਬੜੀ ਮਿਹਨਤ ਕੀਤੀ, ਕਿਉਂਕਿ ਇੱਦਾਂ ਦੀ ਫਿਲਮ ਵਰਕ ਕਰਨੀ ਬਹੁਤ ਜ਼ਰੂਰੀ ਆ, ਸੋ ਲੋਕ ਐਪਰੀਸ਼ੀਏਟ ਕਰਨ। ਸਭ ਤੋਂ ਜ਼ਰੂਰੀ ਇਹ ਹੁੰਦਾ ਕਿ ਜਿਹੜੇ ਟੋਪਿਕ ਨੂੰ ਤੁਸੀਂ ਚੱਕਿਆ ਕਿਤੇ ਕੁਛ ਗਲਤੀ ਤਾਂ ਨਹੀਂ ਕੀਤੀ,
ਸੋ ਵਾਹਿਗੁਰੂ ਨੇ ਕਿਰਪਾ ਕੀਤੀ ਆ, ਮੈਨੂੰ ਲੱਗਦਾ ਸਭ ਵਧੀਆ ਹੋ ਗਿਆ ਜੀ। ਬਾਇਓਪਿਕ ਦੇ ਵਿੱਚ ਕੰਮ ਕਰਨਾ ਕਿਤੇ ਕਿਤੇ ਔਖਾ ਵੀ ਹੁੰਦਾ ਕਿਉਂਕਿ ਉਸ ਕਰੈਕਟਰ ਨੂੰ ਢਾਲਿਆ ਤੁਸੀਂ, ਬਿਲਕੁਲ ਤੁਸੀਂ ਉਸ ਕਰੈਕਟਰ ਦੇ ਵਿੱਚ ਆਏ ਹੋ, ਕਿਉਂਕਿ ਜਿਹੜੀ ਜੋਗਿੰਦਰ ਸਿੰਘ ਜੀ ਦੀ ਬੇਟੀ ਆ ਉਹਨਾਂ ਨੇ ਵੀ ਕਿਹਾ ਕਿ ਬਿਲਕੁਲ ਮੇਰੇ ਪਾਪਾ ਵਰਗੇ ਲੱਗਦੇ ਸੀਗੇ। ਬਿਲਕੁਲ, ਮੈਂ ਤਾਂ ਹੁਣੇ ਉਹਨਾਂ ਨੂੰ ਮਿਲ ਕੇ ਆਇਆ ਇੱਕ ਸੈਕਿੰਡ ਪਹਿਲਾਂ, ਅਤੇ ਉਹ ਬੜੇ ਭਾਵੁਕ ਹੋਏ ਸੀਗੇ, ਹੈ ਨਾ, ਅਤੇ ਇਮੋਸ਼ਨਲ ਹੋ ਜਾਂਦੇ ਕਿਉਂਕਿ ਉਹਨਾਂ ਨੇ ਵੀ ਮਤਲਬ ਇੱਦਾਂ ਫਿਲਮ ਦੇਖੀ ਨਹੀਂ ਕਦੇ, ਹੈ ਨਾ, ਆਪਣੇ ਫਾਦਰ ਦਾ ਫੀਲ ਆਉਂਦਾ ਉਹਨਾਂ ਨੂੰ ਉਸ ਚੀਜ਼ ਦਾ। ਸੋ ਮੈਨੂੰ ਚੰਗਾ ਲੱਗਿਆ ਜੀ ਕਿ ਉਹਨਾਂ ਨੂੰ ਪਸੰਦ ਆ ਰਹੀ ਆ ਫਿਲਮ, ਔਰ ਆਡੀਅੰਸ ਨੂੰ ਵਧੀਆ ਲੱਗਣੀ ਬਹੁਤ ਜ਼ਰੂਰੀ ਆ ਜੀ, ਔਰ ਜਿੰਨੇ ਕੁ ਬੰਦੇ ਦੇਖ ਰਹੇ ਨੇ, ਜਿਨ੍ਹਾਂ ਦੇ ਫੋਨ ਆਉਂਦੇ ਨੇ, ਜਿਹੜੇ ਜਾਣਕਾਰ ਨੇ, ਸਭ ਨੂੰ ਚੰਗੀ ਲੱਗ ਰਹੀ ਆ, ਬਹੁਤ ਖੁਸ਼ ਹਾਂ ਇਸ ਵਕਤ, ਇਮੋਸ਼ਨਲ ਫੀਲ 'ਚ ਚੱਲ ਰਹੇ। ਥੈਂਕ ਯੂ, ਬਹੁਤ ਬਹੁਤ ਸ਼ੁਕਰੀਆ ਜੀ, ਥੈਂਕ ਯੂ। ਸੋ ਪਹਿਲੀ ਵਾਰੀ ਐਡੀ ਵੱਡੀ ਬਾਇਓਪਿਕ ਦੇ ਨਾਲ ਜੁੜ ਕੇ ਪੰਜਾਬੀ ਸਿਨੇਮਾ ਦੇ ਨਾਲ ਕਿਹੋ ਜਿਹਾ ਫੀਲ ਕਰ ਰਿਹਾ? ਮੈਂ ਕਿਹਾ ਜੀ ਬਹੁਤ ਮਾਣ ਮਹਿਸੂਸ ਹੋ ਰਿਹਾ ਆਪਣੇ ਆਪ 'ਤੇ, ਮੈਂ ਤਾਂ ਪਹਿਲਾਂ ਵੀ ਕਹਿੰਦਾ ਹੁਣ ਮੇਰਾ ਥੋੜ੍ਹਾ ਜਿਹਾ ਗਲਾ ਭਰਿਆ ਹੋਇਆ, ਕਿਉਂਕਿ ਅੱਧੀ ਫਿਲਮ ਮੈਂ ਦੇਖ ਚੁੱਕਿਆ, ਅੱਧੀ ਬਾਕੀ ਆ, ਅੱਧੀ ਦੇਖਣ ਤੋਂ ਬਾਅਦ ਮੇਰਾ ਗਲਾ ਜਿਹੜਾ ਉਹ ਭਰਿਆ ਹੋਇਆ, ਔਰ ਕਿਸਮਤ ਵਾਲੇ ਆ, ਭਾਗਾਂ ਵਾਲੇ ਆ ਜਿਹੜਾ ਇਸ ਫਿਲਮ ਦਾ ਹਿੱਸਾ ਬਣੇ ਆ, ਬਾਕੀ ਦੀ ਗੱਲ ਫਿਰ ਮੈਂ ਕਹਿੰਦਾ ਫਿਲਮ ਦੇਖ ਕੇ ਮੈਂ ਕਹਾਂ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਬੇਸ਼ੱਕ ਇਹ ਫਿਲਮ 'ਚ ਮੇਰਾ ਕਰੈਕਟਰ ਸੀਗਾ ਮੈਂ ਨਹੀਂ ਕਰ ਸਕਿਆ ਕਿਸੇ ਕਾਰਨ ਕਰਕੇ, ਕਿਉਂਕਿ ਮੈਂ ਉੱਥੇ ਥੋੜ੍ਹਾ ਬਿਮਾਰ ਹੋ ਗਿਆ ਸੀ, ਪਰ ਮੈਂ ਇਹ ਫਿਲਮ ਦੇ ਵਿੱਚ ਗਾਣੇ ਕਰਕੇ ਮੈਨੂੰ ਇੰਨਾ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਇਸ ਫਿਲਮ ਦੇ ਗਾਣੇ ਕੀਤੇ ਨੇ, ਮੈਂ ਗਾਣੇ ਲਿਖੇ ਨੇ। ਸਾਰੀਆਂ ਫਿਲਮਾਂ ਦੇ ਆਮ ਤੌਰ 'ਤੇ ਆਪਾਂ ਗਾਣੇ ਕਰਦੇ ਹਾਂ, ਪਰ ਇਸ ਫਿਲਮ ਨੂੰ ਮੈਨੂੰ ਦੇਖ ਕੇ ਸੀਰੀਅਸਲੀ ਸਾਰੀ ਆਰਮੀ ਨੂੰ ਮੇਰਾ ਸਲਿਊਟ ਕਰਨ ਨੂੰ ਦਿਲ ਕਰਦਾ ਕਿ ਬਹੁਤ ਵਧੀਆ। ਪਹਿਲੀ ਡੈਬਿਊ ਮੂਵੀ ਦੇ ਵਿੱਚ ਜਦੋਂ ਮੂਵੀ ਦੇ 'ਚ ਮੇਰਾ ਸੀਨ ਆਉਂਦਾ ਤਾਂ ਤਾੜੀਆਂ ਪੈਂਦੀਆਂ ਨੇ, ਅਤੇ ਮੈਂ ਮੇਰਾ ਦਿਲ ਬਹੁਤ ਖੁਸ਼ ਹੁੰਦਾ ਹੈਗਾ, ਅਤੇ ਪਹਿਲੀ ਮੂਵੀ ਸੀ ਅਤੇ ਇੰਨੀ ਵਧੀਆ ਮੂਵੀ ਦੇ ਵਿੱਚ ਮੈਨੂੰ ਮੌਕਾ ਮਿਲਿਆ ਕੰਮ ਕਰਨ ਦਾ, ਬਹੁਤ ਐਕਸਾਈਟਡ ਹੈ ਅਤੇ ਬਹੁਤ ਨਰਵਸ ਹੀ ਹਾਂ, ਅਤੇ ਪਿਆਰ ਵੀ ਬਹੁਤ। ਤਾੜੀਆਂ ਨੇ ਭਾਅ ਜੀ, ਚੀਕਾਂ ਵੱਜ ਰਹੀਆਂ ਨੇ ਤੁਹਾਡੇ ਕਰੈਕਟਰ 'ਤੇ ਸਪੈਸ਼ਲੀ, ਕਿੱਦਾਂ ਦਾ ਫੀਲ ਕਰ ਰਹੇ ਇੱਕ ਵਾਰ? ਅਸੀਂ ਸਾਰਾ ਇਹ ਸਾਗਾ ਟੀਮ ਦਾ, ਸਿਮਰਜੀਤ ਭਾਅ ਜੀ ਦਾ ਅਤੇ ਰਸ਼ੀ ਭਾਅ ਜੀ ਦਾ, ਉਹਨਾਂ ਨੇ ਇਹ ਕਰੈਕਟਰ ਕਢਾਇਆ ਜੀ ਮੇਰੇ ਤੋਂ, ਮੇਰੇ ਇੰਨੇ ਬਸ ਦੀ ਗੱਲ ਹੈ ਨਹੀਂ ਸੀ, ਪਹਿਲੀ ਵਾਰੀ ਫਿਲਮ ਦੇ ਵਿੱਚ ਮੈਂ ਕੰਮ ਕੀਤਾ, ਅਤੇ ਸਾਰਾ ਸਾਰੀ ਟੀਮ ਦਾ ਹੱਕ ਹੈ ਜੀ ਇਹਦੇ ਵਿੱਚ। ਗਿੱਪੀ ਭਾਅ ਜੀ ਬੜੇ ਸਪੋਰਟਿੰਗ ਨੇ ਜੀ, ਆਲਰੇਡੀ ਪਹਿਲਾਂ ਸਾਡੇ 'ਚ ਬਹੁਤ ਪ੍ਰੇਮ ਸੀਗਾ, ਪਰ ਇਸ ਫਿਲਮ ਨੇ ਅਸੀਂ ਹੋਰ ਨੇੜੇ ਲੈ ਕੇ ਆਏਗੇ ਇੱਕ ਦੂਜੇ ਨੂੰ, ਅਤੇ ਭਾਅ ਜੀ ਹੋਰਾਂ ਨੇ ਬਹੁਤ ਸਪੋਰਟ ਕੀਤੀ, ਕਰਮਜੀਤ ਭਾਅ ਜੀ ਨੇ ਬਹੁਤ ਸਪੋਰਟ ਕੀਤੀ, ਅਤੇ ਐਕਸਪੀਰੀਅੰਸ ਤਾਂ ਕਹਿ ਸਕਦੇ ਵਾਹ ਕਮਾਲ ਸੀ। ਸਰ ਇਹ ਇੱਕ ਬਿਊਟੀਫੁਲ ਜਰਨੀ ਹੈ ਔਰ ਬਹੁਤ ਖੂਬਸੂਰਤ ਜਰਨੀ ਹੈ, ਔਰ ਇਹ ਸਭ ਆਡੀਅੰਸ ਦਾ ਰੈਸਪੋਂਸ ਦੇਖ ਕੇ ਬਹੁਤ ਅੱਛਾ ਲੱਗ ਰਿਹਾ ਹੈ, ਔਰ ਬਹੁਤ ਖੁਸ਼ੀ ਹੋ ਰਹੀ ਕਿ ਲੋਕ ਕੋਈ ਚੀਜ਼ ਪਸੰਦ ਆ ਰਹੀ। ਓਵਰਆਲ ਉਹੀ ਮੈਂ ਕਹਿੰਦਾ ਨਾ, ਜਿਵੇਂ ਮੈਂ ਪਹਿਲਾਂ ਥੋੜ੍ਹੇ ਜਿਹੇ ਵਿਲਨ ਵਾਲੇ ਰੋਲ ਕੀਤੇ ਸੀਗੇ, ਦਿਸ ਟਾਈਮ ਥੋੜ੍ਹਾ ਜਿਹਾ ਇਮੋਸ਼ਨਲ ਕੈਰੇਕਟਰ ਕੀਤਾ, ਇੱਕ ਸੋਲਜਰ ਦਾ ਸੀਨ ਕੀਤਾ, ਹੈ ਨਾ, ਐਂਡ ਉਹ ਚੀਜ਼ਾਂ ਕਰਨ ਨੂੰ ਕਹਿ ਦਿਓ ਵੀ ਜਿਵੇਂ ਰਾਸ਼ਿਦ ਸਰ ਹੋ ਗਏ ਜਾਂ ਸਿਮਰਜੀਤ ਸਰ ਹੋ ਗਏ, ਜੇ ਉਹ ਨਾ ਹੁੰਦੇ ਮੈਨੂੰ ਲੱਗਦਾ ਨਹੀਂ ਕਿ ਵੀ ਇੱਦਾਂ ਦੀ ਫਿਲਮਾਂ ਬਣਨੀਆਂ ਪੋਸੀਬਲ ਨੇ। ਇਹ ਇੱਕ ਅਲੱਗ ਹੀ ਕੋਨਸੈਪਟ ਸੀ, ਹਰ ਵਾਰ ਅਸੀਂ ਫਿਲਮ ਦੇਖਣ ਜਾਂਦੇ ਹਾਂ ਸਿਰਫ ਇੰਜੋਏ ਕਰਨ ਵਾਸਤੇ ਜਾਂਦੇ ਹਾਂ, ਪਰ ਅੱਜ ਦਿਲ ਦੀਆਂ ਭਾਵਨਾਵਾਂ ਸੂਬੇਦਾਰ ਜੋਗਿੰਦਰ ਸਿੰਘ ਜੀ ਦੇ ਨਾਲ ਜੁੜੀਆਂ ਹੋਈਆਂ। ਅੱਜ ਐਂਡ ਵਾਲਾ ਜਿਹੜਾ ਮਾਹੌਲ ਸੀਗਾ ਉਹ ਬੜਾ ਇਮੋਸ਼ਨਲ ਸੀਗਾ, ਸਾਨੂੰ ਲੱਗਦਾ ਸੀ ਕਿ ਸਾਡਾ ਸਰੀਰ ਦਾ ਟੁਕੜਾ ਕੋਈ ਬਾਰਡਰ ਦੇ ਉੱਤੇ ਲੜ ਰਿਹਾ ਸੂਬੇਦਾਰ ਜੋਗਿੰਦਰ ਸਿੰਘ। ਔਰ ਗਿੱਪੀ ਜੀ ਦੀ ਪੂਰੀ ਟੀਮ ਨੂੰ, ਸਿਮਰ ਜੀ ਦੀ ਪੂਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ। ਔਰ ਜਦੋਂ ਦਾ ਇਸ ਫਿਲਮ ਨਾਲ ਜੁੜਿਆ ਮਤਲਬ ਉਦੋਂ ਦੇ ਹੀ ਭਾਵਕ ਹੈ, ਅਤੇ ਹਮੇਸ਼ਾ ਹੀ ਰਵਾਂਗੇ ਕਿਉਂਕਿ ਉਹ ਸਾਡੇ ਸ਼ਹੀਦ, ਜਿਹੜੇ ਜਦੋਂ ਅਸੀਂ ਰਿਐਲਿਟੀ 'ਚ ਉਹਨਾਂ ਨਾਲ ਜੋੜ ਕੇ ਫਿਲਮ ਨੂੰ ਦੇ ਰਹੇ, ਅਸੀਂ ਤਾਂ ਚਲੋ ਐਕਟ ਕੀਤਾ, ਕੋਈ ਹੀਰੋਇਜ਼ਮ ਨਹੀਂ ਹੈ ਸਾਡੇ 'ਚ, ਅਸੀਂ ਕੋਈ ਹੀਰੋ ਨਹੀਂ, ਅਸਲ ਹੀਰੋ ਤਾਂ ਉਹੀ ਨੇ ਸੂਬੇਦਾਰ ਜੋਗਿੰਦਰ ਸਿੰਘ, ਉਹਨਾਂ ਦੇ ਨਾਲ ਜਿਹੜੇ ਸ਼ਹੀਦ ਹੋਏ ਬੰਦੇ। ਔਰ ਮੈਂ ਇਹ ਕਹੂੰਗਾ ਕਿ ਜਿਨ੍ਹਾਂ ਨੇ ਨਹੀਂ ਦੇਖੀ ਜ਼ਰੂਰ ਜਾ ਕੇ ਦੇਖਣ, ਇਹ ਫਿਲਮ ਨੀਗੀ, ਇਹ ਉਹ ਸੱਚਾਈ ਆ ਜਿਹੜੀ ਲੁਕੀ ਹੋਈ ਸੀ। ਸੋ ਅਸੀਂ ਬੜੀ ਹਿੰਮਤ ਕਰਕੇ, ਕਈ ਚੀਜ਼ਾਂ ਸਾਨੂੰ ਵੀ ਸੀਗੀਆਂ ਇੱਦਾਂ ਦੀਆਂ ਕਿ ਆਹ ਨਾ ਬਣਾਇਓ, ਇੱਦਾਂ ਨਾ ਬਣਾਇਓ, ਪਰ ਇਹ ਖੁੱਲ੍ਹ ਕੇ ਬਣਾਈ ਆ, ਜੋ ਸੱਚ ਸੀ ਅਸੀਂ ਉਹ ਬਣਾਇਆ, ਜੋ ਸੂਬੇਦਾਰ ਜੋਗਿੰਦਰ ਸਿੰਘ ਜੀ ਨੇ ਕੀਤਾ, ਜੋ ਕੁਛ ਹੋਇਆ ਐਗਜੈਕਟ ਉਹੀ ਤਸਵੀਰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਜਿਵੇਂ ਜਿਵੇਂ ਸੀਗਾ। ਪਲੀਜ਼ ਦੇਖੋ ਅਤੇ ਦੇਖ ਕੇ ਦੱਸਿਓ ਫਿਲਮ। ਬਿਲਕੁਲ, ਤੁਹਾਡੀ ਸਾਰੀ ਟੀਮ ਨੇ ਜਿੰਨੀ ਮਿਹਨਤ ਕੀਤੀ ਉਹ ਸਕਰੀਨ 'ਤੇ ਬਾਖੂਬੀ ਦਿਖੀ ਹੈ ਜੀ, ਅਤੇ ਸੂਬੇਦਾਰ ਜੋਗਿੰਦਰ ਸਿੰਘ ਤੋਂ ਇਲਾਵਾ ਕਈ ਹੋਰ ਫੌਜੀ ਵੀ ਬਿਲਕੁਲ ਬਿਲਕੁਲ ਅਜੈਬ ਸਿੰਘ ਜੀ ਰਿਲਾਈਜ਼ ਕਰ ਸਕਦੇ ਜੀ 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 ਸਾਰਿਆਂ ਦੇ ਬਹੁਤ ਅੱਛੇ ਕਰੈਕਟਰ ਸੀਗੇ ਜੀ, ਜੋ ਐਕਚੁਅਲੀ ਸਾਨੂੰ ਉੱਥੋਂ ਇਨਫੋਰਮੇਸ਼ਨਾਂ ਮਿਲੀਆਂ ਸੀ ਜਿਵੇਂ ਜਿਵੇਂ ਹੋਏ ਸੀ, ਅਸੀਂ ਉਵੇਂ ਹੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਾਕੀ ਤਾਂ ਹੁਣ ਆਡੀਅੰਸ ਨੇ ਦੱਸਣਾ। ਇਹ ਫਿਲਮ ਹੈ ਹੀ ਨਹੀਂ ਸੀ, ਇਹ ਇਤਿਹਾਸ, ਕਿਉਂਕਿ ਇਹ ਸੱਚ ਹੈ। ਸਾਨੂੰ ਸਰਕਾਰਾਂ ਨੂੰ ਚਾਹੀਦਾ ਸਭ ਤੋਂ ਪਹਿਲਾਂ ਤਾਂ ਇਹੋ ਜਿਹੀ ਫਿਲਮਾਂ ਦੀ ਸਪੋਰਟ ਕਰਨ, ਅਤੇ ਸਰਕਾਰਾਂ ਨੂੰ ਚਾਹੀਦਾ ਲੈਕਚਰ ਬੰਦ ਕਰਕੇ ਇੱਦਾਂ ਦਾ ਕੁਛ ਦੇਣ ਤਾਂ ਕਿ ਸਾਡੇ ਯੰਗ ਜਿਹੜੇ ਜਨਰੇਸ਼ਨ ਜਿਹੜੀ ਹੈ ਉਹਨਾਂ 'ਚ ਬਲੱਡ ਕੁਛ ਇੱਦਾਂ ਸਪਿਰਿਟ ਆਵੇ ਕਿ ਉਹ ਸ਼ਹੀਦਾਂ ਬਾਰੇ, ਫੌਜੀਆਂ ਬਾਰੇ, ਆਰਮੀ ਬਾਰੇ ਕੀ ਸੋਚਦੇ ਨੇ ਉਹਨਾਂ ਨੂੰ ਪਤਾ ਲੱਗੇ
ਕਿ ਅਸੀਂ ਕੀ ਹਾਂ। ਜਿੰਨੀਆਂ ਬੁੱਕਸ ਸਭ ਦੀਆਂ ਆਪਣੀ ਜਗ੍ਹਾ ਪਈਆਂ ਹੋਈਆਂ, ਜਿੰਨਾ ਕੁਛ ਲੈਕਚਰ ਦਿੰਦੇ ਆ ਉਹ ਰੈਕਡ 'ਚ ਪਿਆ ਹੋਇਆ, ਪਰ ਇਹ ਚੀਜ਼ਾਂ ਦੇਖ ਕੇ ਇੱਦਾਂ ਪਤਾ ਲੱਗਦਾ ਕਿ ਅਸੀਂ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਸੀਂ ਬੱਚੇ ਹਾਂ, ਅਸੀਂ ਉਹਦੀ ਕੌਮ ਹਾਂ, ਅਤੇ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਬੱਚੇ ਜਿਹੜੇ ਹੁੰਦੇ ਉਹ ਇੱਦਾਂ ਦੇ ਹੀ ਹੁੰਦੇ ਆ। ਉਸ ਕੋਈ ਐਸਾ ਬੰਦਾ ਨਹੀਂ ਜੋ ਅੱਜ ਰੋਇਆ ਨਹੀਂ। ਅਸੀਂ ਇੱਥੇ ਆਰਾਮ ਨਾਲ ਬੈਠ ਕੇ ਰੋਟੀ ਖਾ ਕੇ ਸੋ ਜਾਂਦੇ ਹਾਂ, ਲੇਕਿਨ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਅਹਿਸਾਸ ਨਹੀਂ ਹੁੰਦਾ। ਲੇਕਿਨ ਉਹਨਾਂ ਦੀ ਫੈਮਿਲੀ ਨੂੰ ਇਹ ਅਹਿਸਾਸ ਹੋਣਾ ਚਾਹੀਦਾ ਕਿ ਵਾਕਿਆ ਸਾਡੇ ਵਾਸਤੇ ਜਿਹੜੇ ਸਾਡੇ ਬੰਦੇ ਕੁਰਬਾਨੀ ਦਿੰਦੇ ਆ ਉਹਨਾਂ ਵਾਸਤੇ ਵੀ ਕੁਛ ਹੋ ਰਿਹਾ। ਅਤੇ ਮੈਂ ਪੰਜਾਬ ਗਵਰਨਮੈਂਟ ਨੂੰ ਵੀ ਇਹ ਕਹਾਂਗਾ, ਬਾਕੀ ਸਿੱਧੂ ਸਾਹਿਬ ਨੇ ਇੱਕ ਦੋ ਵਾਰੀ ਹੁਣ ਸਾਨੂੰ ਹਰੀ ਝੰਡੀ ਵੀ ਦਿੱਤੀ ਹੈ, ਉਹ ਬੜਾ ਕੁਛ ਕਰ ਰਹੇ, ਉਹਨਾਂ ਥੈਂਕ ਯੂ ਵੈਰੀ ਮੱਚ, ਉਹਨਾਂ ਨੇ ਕਿਹਾ ਪੰਜਾਬੀ ਪਿਕਚਰਾਂ ਨੂੰ ਅਸੀਂ ਸਪੋਰਟ ਕਰਾਂਗੇ। ਬਾਹਰ ਦੇ ਲੋਕ ਵੀ ਆ ਕੇ ਇਸ ਉੱਤੇ ਸ਼ੂਟ ਕਰ ਰਹੇ, ਉਹਨਾਂ ਬਹੁਤ ਅੱਛੀ ਲੇਆਊਟ ਚੱਲ ਰਿਹਾ ਉਹਨਾਂ ਦਾ, ਹੋ ਸਕਦਾ ਕਿ ਇੱਕ ਦੋ ਮਹੀਨੇ 'ਚ ਕੁਛ ਨਾ ਕੁਛ ਕਰ ਦੇਣਗੇ, ਕਿ ਹੁਣ ਦਾਣਾ ਪਾਣੀ ਦੇ ਸੀ ਉੱਥੇ ਉਹਨਾਂ ਨੇ ਇਸ ਪ੍ਰੈਸ ਕਾਨਫਰੰਸ ਕਿਹਾ ਸੀਗਾ। ਇਸ ਵਾਸਤੇ ਮੈਂ ਬਾਕੀ ਗਵਰਨਮੈਂਟ ਨੂੰ ਕਹਾਂਗਾ ਕਿ ਐਸੀ ਫਿਲਮਾਂ ਨੂੰ ਟੈਕਸ ਫਰੀ ਕਰਨਾ ਚਾਹੀਦਾ, ਕਿਉਂਕਿ ਇਹ ਪੈਸਾ ਨਹੀਂ, ਇਹ ਸਿਰਫ ਲੋਕਾਂ ਦਾ ਦਿਲ ਹੈ, ਔਰ ਆਰਮੀ ਵਾਲਿਆਂ ਦੇ ਦਿਲ 'ਚ ਇਸ ਪੈਦਾ ਹੋਣਾ ਚਾਹੀਦਾ ਕਿ ਸਾਡੇ ਵਤਨ ਵੀ ਸਾਡੇ ਦੇਸ਼ ਸਾਡਾ ਪਿਆਰ ਹੈ। ਇਸ ਵਾਸਤੇ ਥੈਂਕ ਯੂ ਵੈਰੀ ਮੱਚ, ਸਤਿ ਸ਼੍ਰੀ ਅਕਾਲ। ਅੱਜ ਜਿਹੜਾ ਮਾਹੌਲ ਇਸ ਥੀਏਟਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ ਪੂਰਾ ਇਮੋਸ਼ਨਲ, ਕਿਉਂਕਿ ਇੱਕ ਰੀਅਲ ਬਾਇਓਪਿਕ ਸਟੋਰੀ 'ਤੇ ਅਸੀਂ ਅੱਜ ਪੰਜਾਬੀ ਸਿਨੇਮਾ 'ਚ ਆਈ ਹੈ। ਸਾਰੀ ਆਡੀਅੰਸ ਨੇ ਬਹੁਤ ਹੀ ਵਧੀਆ ਸਵਾਗਤ ਕੀਤਾ ਸੂਬੇਦਾਰ ਜੋਗਿੰਦਰ ਸਿੰਘ ਦਾ। ਸੋ ਜੋ ਮਾਹੌਲ ਅੰਦਰ ਦਾ ਸੀਗਾ ਮੈਂ ਵੀ ਲਫਜ਼ਾਂ ਨਾਲ ਬਿਆਨ ਨਹੀਂ ਕਰ ਸਕਦਾ, ਕਿੰਨੇ ਕੁ ਇਮੋਸ਼ਨਲ ਹੋ ਗਏ ਸੀ ਸਾਰੀ ਦੀ ਸਾਰੀ ਆਡੀਅੰਸ, ਸਾਰਾ ਕਰਾਊਡ, ਮੈਨੂੰ ਲੱਗਦਾ ਕਿ ਹਰ ਕੋਈ ਰੋ ਰਿਹਾ ਹੋਣਾ ਉਸ ਕਹਾਣੀ ਨੂੰ ਦੇਖ ਕੇ, ਅਤੇ ਉਸ ਇਤਿਹਾਸ ਨੂੰ ਦੇਖ ਕੇ ਜ਼ਰੂਰ ਪ੍ਰਾਊਡ ਫੀਲ ਕਰ ਰਿਹਾ ਹੋਣਾ। ਮਿਲਦੇ ਹਾਂ ਜੀ ਅਗਲੇ ਪ੍ਰੀਮੀਅਰ ਦੇ ਤੁਹਾਡੇ ਨਾਲ, ਤਦ ਤੱਕ ਦੇ ਲਈ ਦੇਖਦੇ ਰਹੋ ਫੋਰਐਵਰ ਮੀਡੀਆ।